अस्सलाम वालेकुम जी। मेरा बशीर दी उम्मीद करदा तुसीं सारे ठीक ठाक होवोगे। अच्छा जी, मेरे नवें जिन्ने भी बकरी पाल वीर आ, तकरीबन हर बंदा ਇਹੀ ਗਲਤੀਆਂ ਕਰਦਾ ਜਿਹੜੀਆਂ ਛੋਟੀਆਂ-ਛੋਟੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਕੇ ਤਾਂ ਆਪਣੇ ਜਾਨਵਰ ਜ਼ਾਇਆ ਕਰ ਲੈਂਦਾ। ਮੇਰੇ ਵੀਰੋ, ਅੱਜ ਮੈਂ ਵੀਰਾਂ ਨੂੰ 10 ਪੁਆਇੰਟ ਐਸੇ ਦੱਸੂਗਾ ਜਿਹਦੀ ਵਜ੍ਹਾ ਤੋਂ ਬੱਕਰੀ ਜ਼ਾਇਆ ਨਹੀਂ ਹੋਣ ਲੱਗੀ। 90% ਚਾਂਸ ਘਟ ਜਾਂਦੇ ਤੁਹਾਡੇ ਪ੍ਰੋਫਿਟ ਵਧਣ ਦੇ। ਮਤਲਬ ਤੁਸੀਂ ਨੁਕਸਾਨ ਘੱਟ ਹੋਏਗਾ, ਪ੍ਰੋਫਿਟ ਜ਼ਿਆਦਾ ਹੋਏਗਾ। 90% ਅਸੀਂ ਨੁਕਸਾਨ ਸੇਵ ਕਰ ਸਕਦੇ ਹਾਂ, ਜਿਹਦੀ ਵਜ੍ਹਾ ਤੋਂ ਸਾਡੀ ਫਾਰਮਿੰਗ ਨਾਕਾਮ ਹੋ ਜਾਂਦੀ ਹੈ। ਅਕਸਰ ਤੁਸੀਂ ਵੀ ਦੇਖਿਆ ਹੋਣਾ, ਸੋਸ਼ਲ ਮੀਡੀਆ ਦਾ ਦੌਰ ਆ, ਤਕਰੀਬਨ ਹਰ ਬੰਦੇ ਨੂੰ ਪਤਾ ਵੀ ਫਾਰਮਿੰਗ ਕਿੱਦਾਂ ਕਰਨੀ ਹੈ। ਅਗਰ ਕੋਈ ਅਣਜਾਣ ਬੰਦਾ ਵੀ ਹੈ, ਉਹਨੂੰ ਵੀ ਪਤਾ ਵੀ ਮੈਂ ਫਾਰਮਿੰਗ ਕਿੱਦਾਂ ਕਰਨੀ, ਕਿਉਂਕਿ ਮੁਖਤਲਿਫ ਐਪਸ ਨੇ, YouTube ਤੇ ਮੁਖਤਲਿਫ ਵੀਡੀਓਜ਼ ਚੱਲਦੀਆਂ ਪਈਆਂ। ਹਰ ਬੰਦਾ ਵੀਡੀਓ ਦੇਖ ਕੇ YouTube ਤੇ ਦੇਖ ਲੈਂਦਾ, Facebook ਤੇ, TikTok ਤੇ ਫਾਰਮਿੰਗ ਵਾਲੇ ਪਾਸੇ ਆਈ ਜਾਂਦਾ। ਲੇਕਿਨ ਹਰ ਵੀਡੀਓ, ਹਰ ਚੈਨਲ ਦੀ ਵੀਡੀਓ, ਹਰ ਬੰਦੇ ਦੀ ਵੀਡੀਓ ਇੱਕ ਜੈਸੀ ਨਹੀਂ ਹੁੰਦੀ। ਕੰਮ ਗੱਲ ਬੱਕਰੀ ਦੀ ਆ, ਲੇਕਿਨ ਅੰਦਾਜ਼ੇ ਬਿਆਨ ਵੱਖਰਾ ਵੱਖਰਾ। ਮੇਰੇ ਵੀਰੋ, ਅੱਜ 10 ਪੁਆਇੰਟ ਐਸੇ ਦੱਸੂਗਾ ਜਿਹੜੇ ਵੀਰਾਂ ਨੂੰ ਫਾਰਮਿੰਗ ਦੇ ਵਿੱਚ ਨਾਕਾਮ ਇਨਸ਼ਾਅੱਲਾ ਨਹੀਂ ਹੋਣ ਦੇਣਗੇ। ਮੇਰਾ ਵੀਰ, ਸਭ ਤੋਂ ਪਹਿਲੇ ਨੰਬਰ ਇਹ, ਸਭ ਤੋਂ ਪਹਿਲਾਂ ਤੁਸੀਂ ਬੇਹਿਸਾਬ ਜਾਨਵਰ ਨਹੀਂ ਖਰੀਦਣੇ। ਵੀ ਜਾਨਵਰਾਂ ਤੋਂ ਮੁਰਾਦ, ਬੇਹਿਸਾਬ ਤੋਂ ਮੁਰਾਦ ਵੀ ਬਿਲਫਰਜ਼ ਤੁਹਾਡੇ ਕੋਲ 5 ਲੱਖ ਤੁਹਾਡੇ ਜ਼ਿਹਨ ਦੇ ਵਿੱਚ ਵੀ ਅਸੀਂ ਇਨਵੈਸਟ ਕਰਨਾ, ਤੇ ਤੁਸੀਂ ਕੋਸ਼ਿਸ਼ ਕਰੋ ਵੀ 3.5-4 ਲੱਖ ਦੀ ਇਨਵੈਸਟਮੈਂਟ ਕਰੋ। ਜਾਨਵਰ ਖਰੀਦੋ 1 ਲੱਖ ਰੁਪਈਆ, ਜਿਹੜਾ ਤੁਸੀਂ ਉਹ ਬੈਕਅਪ ਤੇ ਰੱਖੋ। ਅੱਲਾ ਨਾ ਕਰੇ, ਜ਼ਿੰਦਗੀ ਮੌਤ ਹਾਦਸਾਤੀ ਨਿਜ਼ਾਮ ਆ, ਅੱਲਾ ਨਾ ਕਰੇ ਤੁਹਾਡੇ ਜਾਨਵਰ ਕੋਈ ਐਕਸਪਾਇਰ ਹੋ ਜਾਂਦਾ, ਤੁਸੀਂ ਉਸ ਜਾਨਵਰ ਦਾ ਜਗ੍ਹਾ ਪੂਰੀ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਲੱਖ ਵੀ ਨਾ ਹੋਇਆ, ਇੱਕ ਜਾਨਵਰ ਤੁਹਾਡਾ ਐਕਸਪਾਇਰ ਹੋਇਆ ਤਾਂ ਸਮਝ ਲਓ ਤੁਸੀਂ ਪਿੱਛੇ ਹੀ ਜਾਣਾ। ਅਗਰ ਤੁਹਾਡੇ ਕੋਲ ਲੱਖ ਪਿਆ ਹੋਇਆ ਐਕਸਟਰਾ, ਤੁਸੀਂ ਜਾਨਵਰ ਐਕਸਪਾਇਰ ਹੋ ਗਿਆ, ਨਵਾਂ ਜਾਨਵਰ ਲਿਆ ਕੇ ਛੱਡ ਲਿਆ, ਇਨਸ਼ਾਅੱਲਾ ਅੱਲਾ ਦੇ ਹੁਕਮ ਦੇ ਨਾਲ 5 ਮਹੀਨਿਆਂ 6 ਮਹੀਨਿਆਂ ਦੇ ਵਿੱਚ ਤੁਹਾਡਾ ਪਿਛਲਾ ਉਹ ਜਿਹੜਾ ਲੱਖ ਆ, ਜਿਹੜਾ ਜਾਨਵਰ ਐਕਸਪਾਇਰ ਹੋਇਆ ਵਾ, ਉਹਨੂੰ ਉਹ ਲੱਖ ਨੇ ਰਿਕਵਰ ਵੀ ਕਰ ਦੇਣਾ, ਉਹ ਲੱਖ ਵੀ ਤੁਹਾਡੇ ਕੋਲ ਵਾਪਸ ਆ ਜਾਣਾ। ਮੇਰੇ ਵੀਰੋ, ਇਹ ਗੱਲ ਹੈਗਾ ਹਿਸਾਬ ਕਿਤਾਬ ਦਾ ਵੀ ਬੇਹਿਸਾਬਾ ਕੰਮ ਨਹੀਂ ਕਰੀਦਾ ਹੁੰਦਾ। ਫਾਰਮਿੰਗ ਜਦੋਂ ਵੀ ਕਰੋ, ਇੱਕ ਸੁਲਝੇ ਹੋਏ, ਇੱਕ ਅੱਛੇ ਤਰੀਕੇ ਨਾਲ, ਇੱਕ, ਕਿਉਂਕਿ ਹਰ ਬੰਦਾ ਤਕਰੀਬਨ ਇਹ ਗੱਲ ਸੋਚਦਾ ਵੀ ਯਾਰ ਮੈਂ ਬੱਕਰੀਆਂ ਰੱਖ ਲਵਾਂ ਤੇ 6 ਮਹੀਨਿਆਂ 'ਚ ਮੈਂ ਬਹੁਤ ਅਮੀਰ ਹੋ ਜਾਵਾਂ ਤੇ ਮੈਂ ਬਹੁਤ ਪੈਸੇ ਕਮਾਉਣ ਲੱਗ ਪਵਾਂ, ਮੈਂ ਘਰ ਦੇ ਖਰਚੇ ਚਲਾ ਜਾਵਾਂ। ਮੇਰਾ ਵੀਰੋ, ਇੱਦਾਂ ਨਹੀਂ ਹੁੰਦਾ। ਜਿੰਨਾ ਚਿਰ ਅਸੀਂ ਐਕਸਪਰਟ ਨਾ ਹੋਏ, ਸਾਨੂੰ ਤਜਰਬਾ ਨਾ ਹੋਇਆ, ਤੇ ਅਸੀਂ ਕੱਖ ਵੀ ਨਹੀਂ ਕਰ ਸਕਦੇ, ਅਸੀਂ ਪੈਸੇ ਜ਼ਾਇਆ ਕਰ ਸਕਦੇ ਹਾਂ। ਹਰ ਬੰਦਾ ਵੀਡੀਓ ਤੇ ਇਹੀ ਗੱਲ ਸੁਣਾਉਂਦਾ ਵੀ ਬੱਕਰੀ ਫਾਰਮਿੰਗ ਦੇ ਵਿੱਚ ਨਫਾ, ਤੇ ਐਡਾ ਨਫਾ ਕੋਈ ਨਹੀਂ ਗਾ। ਅਗਰ ਤੁਸੀਂ ਐਕਸਪਰਟ ਬੰਦੇ ਹੋ, ਪਲੈਨਿੰਗ ਤੁਹਾਡੀ ਠੀਕ ਆ, ਤੇ ਫਿਰ ਤੁਸੀਂ ਕਾਮਯਾਬ ਹੋ ਸਕਦੇ ਹੋ, ਅਦਰਵਾਈਜ਼ ਨਹੀਂ ਤੁਸੀਂ ਹੋ ਸਕਦੇ। ਅੱਛਾ ਜੀ, ਦੂਸਰੇ ਨੰਬਰ ਤੇ ਆ ਜਾਂਦਾ ਜੀ ਪੇਟ ਦੇ ਕੀੜੇ। ਮਤਲਬ ਵੀ ਬੱਕਰੀ ਦੇ, ਤੁਸੀਂ ਬੱਕਰੀ ਲਿਆਂਦੀ ਆ, ਤੁਸੀਂ ਬੱਕਰੀ ਤੋਂ ਖੁਰਾਕ ਵੀ ਪਾਈ ਜਾਂਦੇ ਆ, ਵੰਡਾ ਵੀ ਪਾਈ ਜਾਂਦੇ ਆ, ਹਰ ਚੀਜ਼ ਦੇਈ ਜਾਂਦੇ, ਲੇਕਿਨ ਫਿਰ ਵੀ ਬੱਕਰੀ ਕਮਜ਼ੋਰ ਦੀ ਕਮਜ਼ੋਰ। ਕਿ ਸਾਨੂੰ ਜਿਹੜੇ ਹੈਗੇ ਆ ਡਿਵਰਮਿੰਗ ਅਸੀਂ ਉਹ ਨਹੀਂ ਕਰਦੇ ਬੱਕਰੀਆਂ ਦੀ। ਜਦੋਂ ਅਸੀਂ ਡਿਵਰਮਿੰਗ ਨਹੀਂ ਕਰਾਂਗੇ, ਫਿਰ ਜਿਹੜੀ ਖੁਰਾਕ ਪਾਵਾਂਗੇ, ਜਿਹੜੀ ਪੱਠੇ ਪਾਵਾਂਗੇ, ਜਿਹੜਾ ਵੀ ਕੁਛ ਪਾਵਾਂਗੇ, ਤੇ ਉਹ ਕੀੜੇ ਖਾਈ ਜਾਣਗੇ, ਬੱਕਰੀ ਨੇ ਕਮਜ਼ੋਰ ਤੋਂ ਕਮਜ਼ੋਰ ਹੁੰਦੇ ਰਹਿਣਾ, ਜਿਹਦੀ ਵਜ੍ਹਾ ਤੋਂ ਸਾਡਾ ਇਹ ਭਾਰੀ ਨੁਕਸਾਨ ਹੋਣਾ। ਕਿਉਂਕਿ ਅਕਸਰ ਤੁਸੀਂ ਵੀ ਦੇਖਿਆ ਹੋਣਾ, ਮੈਨੂੰ ਵੀ ਫੋਨ ਆਉਂਦੇ, ਭਾਈਜਾਨ ਬੜੇ ਬੜੇ ਵੰਡੇ ਵੀ ਪਾਤੇ ਆ, ਬੱਕਰੀ ਨੂੰ ਫਲਾਂ ਸ਼ੈ ਪਾਈ, ਫਲਾਂ ਸ਼ੈ ਪਾਈ, ਲੇਕਿਨ ਬੱਕਰੀ ਮੋਟੀ ਨਹੀਂ ਹੋ ਰਹੀ, ਵਜ੍ਹਾ ਕੀ ਆ? ਮੇਰਾ ਵੀਰ, ਵਜ੍ਹਾ ਕੱਲੀ ਕੀੜਿਆਂ ਦੀ ਨਹੀਂ ਹੋ ਸਕਦੀ, ਹੋਰ ਵੀ ਬੜੀਆਂ ਵਜੂਹਾਤ ਆ। ਇਹ ਜਦੋਂ ਫਾਰਮਿੰਗ ਦੇ ਵਿੱਚ ਤੁਸੀਂ ਆਓਗੇ, ਇਨਸ਼ਾਅੱਲਾ ਅੱਲਾ ਦੇ ਹੁਕਮ ਦੇ ਨਾਲ ਤੁਸੀਂ ਸਭ ਕੁਝ ਸਿੱਖੋਗੇ। ਫਿਰ ਦੱਸਣ ਨਾਲ ਮੇਰਾ ਵੀਰ ਕੁਛ ਨਹੀਂ ਹੁੰਦਾ, ਦੱਸਣ ਨਾਲ ਸਿਰਫ ਬੰਦੇ ਨੂੰ ਆਈਡੀਆ ਹੀ ਲੱਭਦਾ। ਜਿੰਨਾ ਚਿਰ ਤੁਸੀਂ ਖੁਦ ਕੰਮ ਨਾ ਕਰੋਗੇ, ਉਹਨਾਂ ਚਿਰ ਤੁਸੀਂ ਇਹ ਗੱਲ ਅਥੈਂਟਿਕ ਨਹੀਂ ਕਹਿ ਸਕਦੇ ਮੈਂ ਫਾਰਮਿੰਗ ਸਿੱਖ ਲਈ। ਹੁਣ ਬਿਲਫਰਜ਼ ਕੋਈ ਬੰਦਾ ਕਿਸੇ ਚੈਨਲ ਪਹਿਲੀ ਵੀਡੀਓ ਤੋਂ ਆਖਰੀ ਵੀਡੀਓ ਤੱਕ ਦੇਖ ਲੈਂਦਾ, ਉਹ ਕਹੇ ਜੀ ਮੈਂ ਮੁਕੰਮਲ ਗੋਟ ਫਾਰਮਿੰਗ ਸਿੱਖ ਲਈ ਆ, ਤੇ ਮੇਰੇ ਵੀਰ ਤੂੰ ਸਿਰਫ ਸੁਣਿਆ ਹੀ ਆ, ਕੀਤਾ ਤਾਂ ਕੁਝ ਵੀ ਨਹੀਂ। ਕੰਮ ਉਹ ਜਦੋਂ ਹੱਥੀਂ ਕੀਤਾ, ਜਦੋਂ ਨੁਕਸਾਨ ਹੋਇਆ ਤੇ ਜਦੋਂ ਨਫਾ ਹੋਇਆ ਤੈਨੂੰ, ਉਦੋਂ ਤੂੰ ਫਾਰਮਰ ਬਣਨਾ, ਪਹਿਲੇ ਫਾਰਮਰ ਨਹੀਂ ਬਣਨਾ। ਅੱਛਾ, ਤੀਸਰੀ ਗੱਲ ਇਹ ਵੀ ਜਿਹੜਾ ਖੁਰਾਕ ਦੀ ਮੈਨੇਜਮੈਂਟ ਆ, ਇਹ ਵੀ ਸਾਡੇ ਫਾਰਮਿੰਗ ਤੇ ਬਹੁਤ ਅਸਰ ਕਰਦੀ ਆ। ਫਾਰਮਿੰਗ ਤੋਂ ਮੈਨੇਜਮੈਂਟ ਤੋਂ ਖੁਰਾਕ ਦੀ ਮੈਨੇਜਮੈਂਟ ਕੀ ਹੈ ਜੀ? ਖੁਰਾਕ ਦੀ ਮੈਨੇਜਮੈਂਟ ਇਹ ਆ ਵੀ ਤੁਸੀਂ ਚਾਰਾ ਕੋਈ ਵੀ ਲੈਂਦੇ ਆ, ਸਸਤੇ ਦਾਮੋਂ ਲਵੋ, ਵਕਤ ਤੋਂ ਪਹਿਲਾਂ ਲਵੋ। ਖੁਰਾਕ ਲੈਣੀ ਆ, ਮਤਲਬ ਵੰਡੇ ਛੰਡੇ ਲੈਣੇ ਆ, ਤੇ ਤੁਸੀਂ ਬਾਜ਼ਾਰੀ ਵੰਡਿਆਂ ਤੋਂ ਪਰਹੇਜ਼ ਕਰੋ। ਆਪਣੇ ਘਰ ਦੇ ਜ਼ਾਤੀ ਵੰਡੇ ਤਿਆਰ ਕਰੋ। ਆਪਣਾ ਘਰ ਦਾ ਸ਼ੈ ਕੋਈ ਜਿਹੜੀ ਵੀ ਆ, ਦਾਣੇ ਆ, ਚਨੇ ਆ, ਮਕਈ ਆ, ਜੋ ਵੀ ਆ ਤੁਹਾਡੇ ਕੋਲ, ਘਰ ਵਾਲੀ ਸ਼ੈ ਪਾ ਲਓ, ਬਜਾਏ ਇਸਦੇ ਲੋਕਾਂ ਦੀ ਵੀਡੀਓ ਦੇਖ ਦੇਖ ਕੇ ਅਸੀਂ ਬਾਜ਼ਾਰੀ ਵੰਡੇ ਲਈਏ ਵੀ ਅਸੀਂ ਜੀ ਇਹਦੀ
ਵਜ਼ਨ ਵਧਾ ਲਾਂਗੇ ਛੇਤੀ ਛੇਤੀ, ਐਡੀ ਛੇਤੀ ਕੋਈ ਨਹੀਂ ਵੱਧਦੇ ਵਜ਼ਨ, ਸਭ ਡਰਾਮੇ ਨੇ। ਵਜ਼ਨ ਵਧਾਉਣਾ ਹੈ ਤੇ ਡੈਕਸਾ ਦਾ ਟੀਕਾ ਤੁਸੀਂ ਰੋਜ਼ ਲਿਆ ਕੇ ਇਹਨੂੰ ਪਿਲਾਈ ਜਾਓ ਬੱਕਰੀ ਨੂੰ, ਪਾਣੀ ਖੁੱਲਾ ਰੱਖੀ ਜਾਓ ਤਾਂ ਉਹਨਾਂ ਨੇ ਆਪੇ ਹੀ ਫੁੱਲ ਜਾਣਾ। ਮੇਰਾ ਵੀਰ ਇਹ ਹੈਗੀ ਹੈ ਖੁਰਾਕ ਦੀ ਮੈਨੇਜਮੈਂਟ, ਮਤਲਬ ਸਰਦੀ ਤੋਂ ਪਹਿਲਾਂ, ਗਰਮੀ ਤੋਂ ਪਹਿਲਾਂ ਸਾਨੂੰ ਮੈਨੇਜਮੈਂਟ ਰੱਖਣੀ ਚਾਹੀਦੀ ਹੈ ਵੀ ਖੁਰਾਕ ਕਿਹੜੀ ਕਿਹੜੀ ਅਸੀਂ ਲਿਆ ਕੇ ਰੱਖਣੀ ਆ, ਵੀ ਜਿਹੜੀ ਸਾਨੂੰ ਸਰਦੀਆਂ ਦੇ ਵਿੱਚ ਕੰਮ ਦੇਣੀ ਆ, ਕਿਹੜੀ ਅਸੀਂ ਲਿਆ ਕੇ ਰੱਖਣੀ ਜਿਹੜੀ ਸਾਨੂੰ ਗਰਮੀਆਂ 'ਚ ਕੰਮ ਦੇਣੀ ਆ, ਤੇ ਸਰਦੀਆਂ ਵਾਲੀ ਖੁਰਾਕ ਜਿਹੜੀ ਅਸੀਂ ਗਰਮੀਆਂ 'ਚ ਪਰਚੇਜ਼ ਕਰੀਏ, ਗਰਮੀ ਵਾਲੀ ਖੁਰਾਕ ਜਿਹੜੀ ਸਰਦੀਆਂ 'ਚ ਪਰਚੇਜ਼ ਕਰੀਏ, ਤਾਂ ਅਸੀਂ ਪ੍ਰੋਫਿਟ ਵਧਾ ਸਕਦੇ ਹਾਂ, ਨੁਕਸਾਨ ਘਟਾ ਸਕਦੇ ਹਾਂ। ਕਿਉਂਕਿ ਬੱਕਰੀਆਂ ਦਾ ਖਰਚਾ ਘੱਟ ਹੋਣਾ, ਉਦੋਂ ਸਸਤੀ ਹੁੰਦੀ ਹੈ, ਜੋ ਹਰ ਬੰਦੇ ਨੂੰ ਪਤਾ ਬੇਮੌਸਮੀ ਸ਼ੈ ਸਸਤੀ ਹੁੰਦੀ ਹੈ। ਆਪਣੀਆਂ ਸਬਜ਼ੀਆਂ ਤਰ੍ਹਾਂ ਹੀ ਬੇਮੌਸਮੀ ਸ਼ੈ ਹਮੇਸ਼ਾ ਸਸਤੀ ਹੁੰਦੀ ਹੈ। ਅੱਛਾ ਜੀ, ਚੌਥੇ ਨੰਬਰ ਤੇ ਆ ਗਈ ਜੀ ਬੱਚਿਆਂ ਦੀ ਦੇਖਭਾਲ। ਬੱਕਰੀਆਂ ਸੂ ਪਈਆਂ, ਅਕਸਰ ਮੈਂ ਇਦਾਂ ਦੇਖਿਆ ਵੀ ਬੱਕਰੀਆਂ ਸੂੰਦੀਆਂ ਬੱਚਿਆਂ ਦੀ ਬਸ ਉਹਨੇ 2-3 ਦਿਨ ਚਾਹ ਰਹਿਣਾ ਵੀ ਬੱਕਰੀ ਨੇ ਬੱਚੇ ਦੇ ਦਿੱਤੇ, ਬੱਕਰੀ ਨੇ ਬੱਚੇ ਦੇ ਦਿੱਤੇ, ਫੋਟੋ ਬਣਾਈ ਜਾਣੇ, ਅਪਲੋਡ ਕਰੀ ਜਾਣੇ, ਇੱਧਰ ਕਰ ਉੱਧਰ ਕਰ, ਖਿਆਲ ਨਾ ਕਰਨਾ। ਖਿਆਲ ਕੀ ਨਾ ਕਰਨਾ ਵੀ ਅਕਸਰ ਜਿਹੜੇ ਬੱਚੇ ਆ, ਤਕਰੀਬਨ ਬੱਕਰੀ ਦੇ ਬੱਚੇ ਜਿੱਦਣ 45 ਦਿਨ ਤੱਕ ਨਹੀਂ ਹੁੰਦੇ ਉਹਨੇ ਚਿਰ ਤੁਸੀਂ ਉਹਦੀ ਬਿਲਕੁਲ ਪੂਰੀ ਕੇਅਰ ਕਰਨੀ ਤਾਂ ਕਿ ਉਹ ਮਿੱਟੀ ਨਾ ਖਾਵੇ। ਜਦੋਂ ਬੱਚੇ ਨੇ ਮਿੱਟੀ ਖਾ ਲਈ ਸਮਝ ਲਓ ਤੁਹਾਡਾ ਬੱਚਾ ਐਕਸਪਾਇਰ ਹੋ ਜਾਣਾ। ਕਿਉਂਕਿ ਕਿਉਂਕਿ ਬੱਚੇ ਜਦੋਂ ਵੀ ਐਕਸਪਾਇਰ ਹੁੰਦੇ ਆ ਦੂਸਰੇ ਦੀ ਵਜ੍ਹਾ ਤੋਂ, ਮਿੱਟੀ ਦੀ ਵਜ੍ਹਾ ਤੋਂ ਹੁੰਦੇ ਆ। ਜਦੋਂ ਮਿੱਟੀ ਖਾਂਦੇ ਆ ਉਦੋਂ ਐਕਸਪਾਇਰ ਹੁੰਦੇ ਆ, ਹੋਰ ਐਕਸਪਾਇਰੀ ਦੀ ਕੋਈ ਵਜ੍ਹਾ ਨਹੀਂ ਗੀ। ਅਗਰ ਤੁਸੀਂ ਬੱਚਿਆਂ ਤੇ ਫੋਕਸ ਨਾ ਕੀਤਾ, ਬੱਚਿਆਂ ਤੇ ਤੁਸੀਂ ਇਸ ਗੱਲ ਦੀ ਨਾ ਰੱਖਿਆ ਵੀ ਕੋਈ ਨਹੀਂ, ਅਕਸਰ ਤੁਸੀਂ ਵੀ ਦੇਖਿਆ ਹੋਣਾ ਬੱਚਿਆਂ ਨੂੰ ਮੋਸ਼ਨ ਲੱਗ ਜਾਂਦੇ ਆ। ਜਦੋਂ ਬੱਚਿਆਂ ਨੂੰ ਮੋਸ਼ਨ ਲੱਗਦੇ ਆ ਉਹ ਆਹਿਸਤਾ ਆਹਿਸਤਾ ਢਿੱਡ ਵੱਡੇ ਵੱਡੇ ਹੋ ਜਾਂਦੇ ਆ, ਠੀਕ ਹੈ, ਉਹਦੀ ਵਜ੍ਹਾ ਤੋਂ ਫਿਰ ਬੱਚੇ ਐਕਸਪਾਇਰੀ ਵਾਲੀ ਸਾਈਡ ਤੇ ਚਲੇ ਜਾਂਦੇ ਆ। ਤੁਸੀਂ ਬੱਚੇ ਜਦੋਂ ਹੋ ਗਏ, ਪੈਦਾ ਹੋ ਗਏ, 45 ਦਿਨ ਦਾ ਟਾਈਮ ਆ ਜੀ, ਚਲੋ 45 ਨਾ ਕਰੋ 40 ਦਿਨ ਕਰ ਲਓ, 40 ਦਿਨ ਲਾਜ਼ਮੀ ਤੁਸੀਂ ਬੱਚਿਆਂ ਦੀ ਕੇਅਰ ਕਰਨੀ ਹੈ, ਬੱਚਿਆਂ ਨੂੰ ਖੁਰਾਕ ਅੱਛੀ ਦੇਣੀ ਹੈ। ਬੱਚਿਆਂ ਨੂੰ ਖੁਰਾਕ ਤੁਸੀਂ ਕੀ ਦੇਣੀ, ਬੱਚਿਆਂ ਨੇ ਆਪਣੀ ਮਾਂ ਦਾ ਦੁੱਧ ਪੀਣਾ, ਲੇਕਿਨ ਤੁਸੀਂ ਨਾਲ ਸਰਸੋਂ ਦਾ ਤੇਲ ਇਸਤੇਮਾਲ ਕਰਵਾਉਂਦੇ ਰਹਿਣਾ, ਅੱਧੀ ਅੱਧੀ ਸੀਸੀ, ਤਾਂ ਕਿ ਬੱਕਰੀਆਂ ਦੇ ਬੱਚੇ ਅਗਰ ਮਿੱਟੀ ਮੁੱਟੀ ਖਾਣ ਵੀ ਤੇ ਉਹ ਜ਼ਾਇਆ ਹੁੰਦਾ ਰਹੇ, ਉਹ ਨਾ ਪੇਟ ਦੇ ਵਿੱਚ ਨਾ ਰਵੇ। ਕਿਉਂਕਿ ਤੇਲ ਸ਼ੈ ਸੀ, ਤੇਲ ਦੀ ਇੱਕ ਵੀਡੀਓ ਬਣਾਉਂਗਾ, ਜ਼ਬਰਦਸਤ ਨਿਜ਼ਾਮ ਹੋ ਜਾਊਗਾ ਇਨਸ਼ਾਅੱਲਾ। ਅੱਛਾ ਜੀ, ਬਰੀਡਿੰਗ ਦਾ ਪਲਾਨ 6ਵਾਂ ਨੰਬਰ ਜੀ, 5ਵਾਂ ਕਿ 6ਵਾਂ ਨੰਬਰ, ਬਰੀਡਿੰਗ ਦਾ ਪਲਾਨ। ਮੈਂ ਜਦੋਂ ਫਾਰਮਿੰਗ ਨਵੀਂ ਨਵੀਂ ਕੀਤੀ ਮੈਨੂੰ ਵੀ ਇਹੀ ਸ਼ੌਕ ਸੀ ਵੀ ਬੱਕਰੀ ਜਦੋਂ ਵੀ ਹੀਟ ਤੇ ਆਈ ਉਦੋਂ ਹੀ ਕ੍ਰਾਸ ਕਰ ਦੇਣੀ। ਹੋਇਆ ਕੀ ਹੋਇਆ ਇਹ ਵੀ ਬੱਕਰੀਆਂ ਕ੍ਰਾਸ ਕਰਾਈਆਂ, ਸੂਈਆਂ ਉਦੋਂ ਜਦੋਂ ਜਨਵਰੀ ਸੀ। ਫਿਰ ਅੱਗੋਂ ਕੀ ਹੋਇਆ, ਸਰਦੀ ਇੰਨੀ ਸੀ, ਧੁੱਪ ਨਹੀਂ ਸੀ ਨਿਕਲਦੀ, ਕੋਰੇ ਪੈਂਦੇ ਸੀ, ਧੁੰਦਾਂ ਪੈਂਦੀਆਂ ਸੀਗੀਆਂ, ਬੱਕਰੀਆਂ ਦੇ ਬੱਚੇ ਵੀ ਕੀ ਜ਼ਾਇਆ ਹੋ ਗਏ। ਹਰ ਬੰਦਾ ਹੀ ਇਹ ਕਰਦਾ, ਕਿਉਂਕਿ ਜਿਹੜਾ ਬੰਦਾ ਫਾਰਮਿੰਗ ਕਰਦਾ ਉਹਨੂੰ ਸ਼ੌਕ ਤੇ ਹੁੰਦਾ ਵੀ ਬੱਕਰੀ ਛੇਤੀ ਸੂ ਪਵੇ, ਲੇਕਿਨ ਇਹ ਅਗਲੀ ਗੱਲ ਦਾ ਨਹੀਂ ਪਤਾ ਹੁੰਦਾ ਸਾਡੇ ਨਾਲ ਹੋ ਕੀ ਜਾਣਾ। ਮੇਰਾ ਵੀਰ ਇਸ ਤੋਂ ਆਪਣੀ ਜਿਹੜੀ ਪਲੈਨਿੰਗ ਆ ਨਾ, ਇਹਦੀ ਬਰੀਡਿੰਗ ਪਲੈਨਿੰਗ ਆ, ਉਹ ਤੁਸੀਂ ਜ਼ਬਰਦਸਤ ਬਣਾਓ। ਇਸ ਤਰ੍ਹਾਂ ਦੀ ਬਣਾਓ ਬੱਕਰੀਆਂ ਦੇ ਬੱਚੇ ਇਸ ਟਾਈਮ ਕ੍ਰਾਸ ਹੋਣ ਜਦੋਂ ਸਰਦੀ ਵੀ ਨਾ ਹੋਵੇ, ਗਰਮੀ ਵੀ ਨਾ ਹੋਵੇ, ਮਤਲਬ ਜਦੋਂ ਬੱਚੇ ਡਿਲੀਵਰ ਉਦੋਂ ਕਰੇ ਬੱਕਰੀ ਜਦੋਂ ਸਰਦੀ ਵੀ ਨਾ ਹੋਵੇ ਤੇ ਗਰਮੀ ਵੀ ਨਾ ਹੋਵੇ। ਤੇ 7ਵੀਂ ਨੰਬਰ ਤੇ ਗੱਲ ਹੈ ਜੀ ਬੱਕਰੀ ਦੀ, ਅਗਰ ਤੁਸੀਂ ਫਾਰਮਿੰਗ ਦੇ ਵਿੱਚ ਵੈਂਟੀਲੇਸ਼ਨ ਨਹੀਂ ਰੱਖੀ, ਅੱਛਾ ਬਣਾਇਆ ਵਾ ਫਾਰਮ, ਉਹਦੇ ਵਿੱਚ ਵੈਂਟੀਲੇਸ਼ਨ ਨਹੀਂ ਹੈਗੀ, ਸਫਾਈ ਨਹੀਂ ਹੈਗੀ, ਜਿਹਦੀ ਵਜ੍ਹਾ ਤੋਂ ਉਹ ਵੀ ਨੁਕਸਾਨ ਹੋ ਸਕਦਾ। ਠੀਕ ਹੈ ਜੀ, ਇਹ ਮੁਖਤਲਿਫ ਗੱਲਾਂ ਜੀ ਜਿਹੜੀਆਂ ਮੈਂ ਵੀਰਾਂ ਨਾਲ ਸ਼ੇਅਰ ਕਰਦਾ ਪਿਆ ਸੀਗਾ, ਕਰਦਾ ਰਹੂੰਗਾ ਇਨਸ਼ਾਅੱਲਾ। ਤੇ ਉਹ ਤੁਸੀਂ ਚੁੱਪ ਕਰੋ, ਤੂੰ ਪਾਪੜ ਵੇਚ ਲਾ। ਇਹ ਮੇਰਾ ਵੀਰ ਕੁਛ ਐਸੀਆਂ ਗੱਲਾਂ ਜਿਹੜੀਆਂ ਸਾਨੂੰ ਸਿੱਖਣੀਆਂ ਚਾਹੀਦੀਆਂ, ਸਾਨੂੰ ਸਮਝਣੀਆਂ ਚਾਹੀਦੀਆਂ, ਫਿਰ ਅਸੀਂ ਫਾਰਮਿੰਗ ਦੇ ਵਿੱਚ ਮਤਲਬ ਕਾਮਯਾਬ ਹੋ ਜਾਵਾਂਗੇ, ਅਦਰਵਾਈਜ਼ ਅਸੀਂ ਕਾਮਯਾਬ ਨਹੀਂ ਹੋਵਾਂਗੇ। ਕਿਉਂਕਿ ਹਰ ਬੰਦਾ ਇਹ ਚਾਹੁੰਦਾ ਜੀ ਮੈਂ ਫਾਰਮਿੰਗ ਕਰਾਂ ਲੇਕਿਨ ਮੈਨੂੰ ਸਿਰਫ ਨਫਾ ਹੀ ਹੋਵੇ। ਮੇਰਾ ਵੀਰ ਜਿੰਨਾ ਚਿਰ ਅਸੀਂ ਸਿੱਖਿਆ ਨਾ, ਸਾਨੂੰ ਪਤਾ ਨਾ ਲੱਗਾ, ਉਹਨਾਂ ਚਿਰ ਅਸੀਂ ਫਾਰਮਿੰਗ ਨਹੀਂ ਕਰ ਸਕਦੇ। ਜਦੋਂ ਵੀ ਅਸੀਂ ਫਾਰਮਿੰਗ ਦੇ ਵਿੱਚ ਕਾਮਯਾਬ ਹੋਵਾਂਗੇ ਤਾਂ ਇਨਸ਼ਾਅੱਲਾ ਅਸੀਂ ਇਹਨਾਂ ਆਪਣੇ ਰੂਲਸ ਐਂਡ ਰੈਗੂਲੇਸ਼ਨ ਇਹਨਾਂ ਨੂੰ ਮੇਨਟੇਨ ਰੱਖਾਂਗੇ ਤਾਂ ਅਸੀਂ ਕਾਮਯਾਬ ਹੋਵਾਂਗੇ, ਅਦਰਵਾਈਜ਼ ਅਸੀਂ ਕਾਮਯਾਬ ਨਹੀਂ ਹੋ ਸਕਦੇ, ਨਹੀਂ ਹੋ ਸਕਦੇ। ਪੈਸੇ ਜ਼ਾਇਆ ਕਰ ਪਾਵਾਂਗੇ, ਲੋਕਾਂ ਦਾ ਤਮਾਸ਼ਾ ਬਣੂਗਾ, ਲੋਕ ਤਾਲੀਆਂ ਵਜਾਉਣਗੇ। ਤੇ ਇਸ ਤੋਂ ਮੈਂ ਕਹਿੰਦਾ ਵੀ
ਜਿਹੜੀਆਂ ਨੁਕਸਾਨ ਵਾਲੀਆਂ ਚੀਜ਼ਾਂ ਹੁੰਦੀਆਂ ਸਾਨੂੰ ਕਵਰ ਕਰ ਲੈਣੀਆਂ ਚਾਹੀਦੀਆਂ, ਜਿਹਦੀ ਵਜ੍ਹਾ ਤੋਂ ਅਸੀਂ ਇੱਕ ਅੱਛੇ ਫਾਰਮਰ ਬਣ ਸਕਦੇ ਹਾਂ।